अस्सलाम वालेकुम गाइस, वेलकम बैक टू ब्रांड न्यू व्लॉग। ਇਹ ਖੁੱਡਾ ਤੋਂ ਲੱਗਦਾ ਮੇਰਾ ਪਿੰਜਰਾ ਇਹ ਹੁੰਦਾ ਖਰਾਬ ਇਹਨੂੰ ਕਰਨਾ ਸਹੀ ਜਾ ਚਾਹੀਦੀ ਹੈ ਸਾਡੀ ਜਾਲੀ ਜਾਲੀ ਸਾਰੀ ਖਰਾਬ ਹੋ ਗਈ ਜਾਲੀ ਲੈਣੀ ਹੈ ਜਾਲੀ ਤੋਂ ਬਾਅਦ ਥੋੜੀਆਂ ਜਿਹੀਆਂ ਫਟੀਆਂ ਲਿਆਵਾਂਗੇ ਉੱਪਰ ਲਾਣੇ ਵਾਸਤੇ ਤੇ ਇਹ ਵੀ ਯਾਰ ਟੁੱਟ ਗਈ ਹੈ ये बात जनाब जाली लगा कैसा फील हो रहा था पावर तो नहीं नजर आ रही पावर से महसूस कर रहे थे जाली लगा ਹੁਣ ਮਨ ਦੱਸ ਲਾਣੀ ਪਿੰਜ ਕੇ ਸੀਨ ਕਰਨੀ ਤੂੰ ਸਮਝਾ ਨਾ ਮੇਰੇ ਗਾਇਜ਼ ਨੂੰ ਵੀ ਦੱਸਣਾ गाइस हम ना इधर पत्ती लगवाएंगे गाइस चलो गाइस तो फिर पत्ती के कराएंगे ये ज्वाली भी खराब नहीं ठीक ही करवाएंगे ये ठीक ही गाइस ਇੱਥੇ ਪੱਤੀ ਲਾਵਾਂਗੇ गाइस ਇੱਥੇ ਪੱਤੀ ਲਾਵਾਂਗੇ गाइस ਨਵੀਂ ਜਾਲ ਲਾ ਲਾਂਗੇ गाइस ਇਹ ਤੱਕ ਇਹ ਜਿਹੜਾ ਨਾ ਇੱਥੇ ਲਾਵਾਂ ਗਾਇਜ਼ ਟੁੱਟੀ ਗਈ ਗਾਇਜ਼ ਇਹ ਜਿਹੜੀ ਫੱਟੀ ਸਹੀ ਕਰਨੀ ਹੈ ਗਾਇਜ਼ ਸਾਰਾ ਕੁਝ ਸਹੀ ਕਰਨਾ ਸਾਰਾ ਕੁਝ ਚੈੱਕ ਕਰਿਓ ਐਡਾ ਟੈਟ ਕਰ ਦੇਣਾ ਮੈਂ ਇੱਕ ਵਾਰ ਖਵਾ ਕੇ ਐਸਕੇਆਰ ਸਟਾਈਲ ਮਾ ਐ ਨਹੀਂ ਐਸਕੇਆਰ ਵਾਲਾ ਸ਼ਾਹਰੁਖ ਖਾਨ ਵਾਲਾ मैं निकाल के चलाने अच्छा निकाल के यू शेप जो बना अच्छा इंज करके जाली ला देंगे ना ये जगह हली हो जाएगी ऊपर ये ख्याल है ਬਣਾਉਂਦੇ ਆ ਭਾਈ ਇਹ ਕੈਮਰਾ ਆਨ ਕਰ ਲੈਂਦਾ ਮੈਨੂੰ ਸ਼ਰਮ ਆਉਂਦੀ ਹੈ ਤੂੰ ਸਮਝ ਕੈਮਰਾ ਆਨ ਹੀ ਕੋਈ ਚੱਲ ਸਮਝ ਲਿਆ ਪੱਤੀ ਕੀ ਕਰਨੀ ਆ ਹੈ ਚੱਲ ਉਹ ਸਾਹਮਣੇ ਵਾਲਾ ਦਰਵਾਜ਼ਾ ਹੈ ਨਾ ਫਰੇਮ ਬਣਿਆ ਸਾਡੇ ਕੋਲ ਬਣੇ ਸੋਹਣਾ ਫਰੇਮ ਬੜਾ ਸੋਹਣਾ ਬਹੁਤ ਸੋਹਣਾ ਮਾਸ਼ਾਅੱਲਾ ਗੁੱਡ ਫਰੇਮ ਬਣੇ ਬਣੇ ਨਾ ਗੁਦਾਸ ਨਾ ਬਣੇ ਨਾ ਹਾਂ ਗੁਦਾਸ ਨੂੰ ਬਣਿਆ ਤਾਂ ਦਰਵਾਜ਼ਾ ਵੀ ਲੱਗਿਆ ਲੱਗੇ ਆ ਪਹਿਲੇ ਵੀ ਦੱਸਿਆ ਤੂੰ ਆਸ-ਪਾਸ ਇੱਟਾਂ ਲਾ ਕੇ ਇੱਟਾਂ ਤੱਕ ਉਧਰ ਇੱਟਾਂ ਗਾ ਇੱਟਾਂ ਉਹ ਇੱਟਾਂ ਬੜੀਆਂ ਵੈਰੀ ਇੱਟਾਂ ਮਿੱਟੀ ਵੀ ਬੜੀ ਹੈ ਮਿੱਟੀ ਉਹ ਪਿਆਰੀ ਚੁਕਾਟ ਲਾ ਬੜੀ ਹੈ ਮਿੱਟੀ ਭਾਈ ਗਾਵਾ ਬਣ ਜੇ ਗਾਰਾ ਜੀ ਨੇ ਉਹ ਖੁੱਡਾ ਬਣਾਇਆ ਗਾਰੇ ਵਾਲਾ ਹਾਂ ਮੇਰੀ ਇੰਜੀਨੀਅਰਿੰਗ ਹੈ ਅੱਛਾ ਫਿਰ ਆਸ-ਪਾਸ ਲਾਈਆਂ ਇੱਟਾਂ ਸਾਈਡਾਂ ਤੇ ਇੱਟਾਂ ਲਾਂਗੇ ਸਾਹਮਣੇ ਜਾਲੀ ਦਾ ਦਰਵਾਜ਼ਾ ਹੈ ਇਹੀ ਘੰਟੇ ਤਾਂ ਮੈਂ ਆਣਾ ਪਿਆ ਅਯੋ ਆਣਾ ਪਿਆ ਤੂੰ ਵੀਡੀਓ ਲੰਮੀ ਕਰਨਾ ਪਿਆ ਬਾਅਦ ਟਾਈਮ ਅੱਧੇ ਤੇਰਾ ਮਸਤ ਪਲਾਨ ਹੈ ਥੱਲੇ ਇਹ ਲਾ ਦੇਣੀਆਂ ਨਹੀਂ ਫਟੀਆਂ ਦੀਆਂ ਉੱਪਰੋਂ ਥੱਲੇ ਮਿੱਟੀ ਪਾਵਾਂਗੇ ਤੇ ਉੱਥੇ ਧੁੱਪ ਹੀ ਨਹੀਂ ਆਵਣੀ ਫੇਰ ਗਾਇਜ਼ ਉੱਥੇ ਬਣਾ ਲੈਣੇ ਆ ਚੌਥੇ ਬਣਾ ਕੇ ਰਾਤੀ ਚੁੱਕ ਲਿਆਵਾਂਗੇ ਨੇ ਚੂਚੇ ਥੱਲੇ ਰਾਤੀ ਬਿਜਲੀ ਪੈ ਗਈ ਚੁੱਲ੍ਹੇ ਲਿਆਵਾਂਗੇ ਨਾ ਦਿਹਾੜੀ ਬਿਜਲੀ ਪੈ ਗਈ ਖੁਦ ਕੋਲ ਖੜੇ ਇੱਟਾਂ ਮੈਂ ਛੱਤ ਤੱਕ ਕਰਾਂਗਾ ਮਜ਼ਦੂਰੀ ਦੇਣੀ ਹੈ ਤੂੰ ਮੈਨੂੰ ਫੇਰ ਠੀਕ ਆ ਗਾਇਜ਼ ਮੈਨੂੰ 100 ਰੁਪਿਆ ਦੇਗਾ ਇਹਨੂੰ ਮੈਂ 100 ਰੁਪਿਆ ਵਾਪਸ ਦੇ ਦਾਂਗਾ ਗਾਇਜ਼ ਮਜ਼ਦੂਰੀ ਠੀਕ ਹੋ ਗਿਆ ਡੀਲ ਡਨ ਬਿਜਲੀ ਦੀ ਤਾਰ ਗਾਇ ਤਾਂ ਗੱਪੀਆਂ ਨਹੀਂ ਗਾਲਾਂ
ਮਾਂ ਖਾਣੇ ਹਨ ਜਾਚ ਕੋ ਨਹੀਂ ਤੈਨੂੰ ਕੌਣ ਜਾਚ ਭਾਈ ਅਸੀਂ YouTube ਤੇ ਟਿਊਟੋਰੀਅਲ ਤੱਕ ਸਾਨੂੰ ਜਾਚ YouTube ਤੇ ਜੀ ਭਾਈ ਇੱਥੇ ਸਾਡਾ ਫਿਰ ਪ੍ਰੋਗਰਾਮ ਚੇਂਜ ਹੋ ਗਿਆ ਅਸੀਂ ਆਖਿਆ ਉਹਨਾਂ ਨੂੰ ਛੋਟਾ ਕਰਨੇ ਆ ਛੋਟਾ ਕਰਕੇ ਨਾ ਸਾਡਾਂ ਤੋਂ ਇਧਰੋਂ ਕੱਟ ਕੇ ਉਧਰੋਂ ਕੱਟ ਕੇ ਇਹ ਸਾਡਾਂ ਦਾ ਉਹ ਜਿਹੜੀ ਫੱਟੀ ਵੀ ਲਾ ਕੇ ਤੇ ਜਾਲੀ ਲਾ ਦਾਂਗੇ गाइस हमसे नहीं हुआ बाय बाय टाटा गुड बाय गया रिस्टोर हो गया पिछला नहीं लाइक फॉलो ऐसे मजेदार कंटेंट देखने के लिए हमें सब्सक्राइब करें ली तो ये कितनी जा सकती है हो सकता है झूठ बोल रहा है नो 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 आई एम टेलिंग यू ਗਾਇਸ ਪ੍ਰੋਗਰਾਮ ਤੇ ਗਿਆ ਸਾਡਾ ਵੜ ਗਿਆ ਇੱਥੇ ਨਾਮ ਰਾਬ ਹੋ ਗਿਆ ਲੈ ਯਾਰ ਤੇ ਖੁੱਡਾ ਬਣਾ ਗਿਆ ਇੱਟਾਂ ਲਾਉਣੀਆਂ ਇੱਥੇ ਇੱਟਾਂ ਲਾਵਾਂਗੇ ਇੱਥੇ ਇੱਟਾਂ ਲਾਵਾਂਗੇ ਤੇ ਸਾਹਮਣੇ ਫਰੇਮ ਜਿਹਾ ਲਾਵਾਂਗੇ ਨਾ ਥੋੜਾ ਜਿਹਾ ਇੱਟਾਂ ਦਾ ਸਹਾਰਾ ਲੈ ਕੇ ਤੇ ਜਾਲੀ ਲਿਆਂਦੀ ਹੈ ਜਾਲੀ ਸਾਹਮਣੇ ਲਾ ਦਾਂਗੇ ਸਾਈਡਾਂ ਨਾਲ ਵੀ ਥੋੜ੍ਹੀਆਂ ਜਿਹੀਆਂ ਬਾਰੀਆਂ ਬਣਾ ਦਾਂਗੇ ਜਾਲੀ ਦੀਆਂ ਤੇ ਉੱਪਰ ਵੀ ਉੱਪਰ ਜਾਲੀ ਲਾ ਕੇ ਨਾ ਤੇ ਬਾਰਿਸ਼ ਬੁਰਿਸ਼ ਦਾ ਨਿਜ਼ਾਮ ਰੱਖਾਂਗੇ ਨਾ ਫਟਾ ਕੋਈ ਰੱਖ ਦਾਂਗੇ ਬਾਕੀ ਜਿਹੜੇ ਧੁੱਪ ਛੁਪ ਆਈ ਤੇ ਉਹ ਚੁੱਕ ਛੱਡਿਆ ਤੇ ਧੁੱਪ ਛੁਪ ਲਾ ਗਈ ਸਾਰਾ ਚੀਜ਼ਾਂ ਨੂੰ ਬਾਕੀ ਉਹ ਕੱਲ੍ਹ ਬਣਾਵਾਂਗੇ ਤੇ ਹੁਣ ਪ੍ਰੋਗਰਾਮ ਵੜ ਗਿਆ ਆਦੇ ਫਿਰ ਕੀ ਕਰਨਾ ਹੀ छोड़ दे कल करा ਹੁਣ ਚੱਲਾਂਗੇ ਗਰਾਊਂਡ 'ਚ ਉੱਥੋਂ ਬਾਕੀ ਖੁੱਡਾ ਕੱਲ ਤੁਹਾਨੂੰ ਤਾਂ ਕਹਾਂਗੇ ਕਿੰਜ ਬਣਾਇਆ ਅਸੀਂ ਬੜਾ ਅੱਛਾ ਬਣਾਉਣਾ ਹੈ ਰਿਸਟੋਰੇਸ਼ਨ ਕੱਲ ਹੋਵੇਗੀ ਅੱਜ ਅੱਧੀ ਹੋਈ ਜਾਏ ਬਾਕੀ ਕੱਲ ਹੋਵੇਗੀ ਇਨਸ਼ਾਅੱਲਾ ਅੱਜ ਦੇ ਵਲੌਗ ਤੁਹਾਨੂੰ ਇਹ ਜ਼ਿਆਦਾ ਲੱਭੇਗਾ ਮੈਂ ਘੱਟ ਮੈਂ ਕੋਨੀ ਆ आज का व्लॉग मेरे ना ये ਅਸੀਂ ਪਹਿਲੀ ਵਾਰੀ ਕੁਕੜੀ ਲੈਣ ਗਏ ਆ ਉੱਥੇ ਤੇ ਗਏ ਆ ਆ ਕੁਕੜੀ ਲੈਂਦੀ ਹੈ 2000 ਦੀ ਲੱਭੀ ਹੈ ਇੱਥੇ ਆ ਕੇ ਚੱਕ ਕੇ ਤਾਂ ਬੁੱਢੀ ਸਾਰੇ ਅੰਡੇ ਹੀ ਕੋਈ ਨਹੀਂ ਦੇਣਦੀ क्या हो गया ਸਕੈਮ ਹੋ ਗਿਆ ਸਾਡੇ ਨਾਲ ਬੁੱਢੀ ਕੁਕੜੀ ਦਾ ਕੇਲ ਆ ਗਿਆ ਜਵਾਨ ਕਿੰਜ ਕਰੀ ਉਹਨੂੰ ਮੈਨੂੰ ਬੱਤੇ ਨਾ ਅੰਡੇ ਵਿੱਚ ਕਿੰਨ ਦੇਈ ਸੀ ਕਿੰਜ ਦੇਗੀ ਹਲਦੀ ਪਾ ਕੇ ਨਾ ਗਾਇਸ ਤੁਸੀਂ ਟਰਾਈ ਕਰਿਓ ਅੰਡੇ ਨੂੰ ਦੇਣ ਦੀ ਹਲਦੀ ਪਾ ਕੇ ਘਿਓ ਚ ਟਿੱਕੀ ਜੀ ਬਣਾ ਕੇ ਖਵਾ ਲਓ ਸੁਬਹ ਸ਼ਾਮ ਕਿਹੜਾ ਕਿ ਹੋਵੇ 3 दिन ਦੇ ਅੰਦਰ ਅੰਡੇ ਦੇਗੀ ਕਿਹੜਾ ਕਿ ਸੂਫੀ ਡਾਲਡਾ ਅਬਦ ਇਹ ਦੇਸੀ ਦੇਸੀ ਘਿਓ ਯੈਸ ਟਿੱਕੀ ਹੋਣੀ ਬਣਾ ਅੰਡੇ ਕੱਲ ਤੋੜੀ ਗਾਇਸ ਅੰਡੇ ਆਉਣੇ ਗਾਇ ਤੁਹਾਨੂੰ ਕੱਲ ਤਕਾਂਗੇ ਇਹਦਾ ਨੁਸਖਾ ਲਗਾ ਜ਼ਮਾਨ ਜੇ ਤਾਂ ਕਾਮਯਾਬ ਹੋ ਗਿਆ ਕੱਲ ਅੰਡੇ ਆ ਗਏ ਤਾਂ ਸਮਝੋ ਬੁੱਢੀ ਨੂੰ ਜਵਾਨ ਕਰਨੇ ਦਾ ਤਰੀਕਾ ਲੱਭ ਆਇਆ ਹਲਦੀ ਪਾਈ ਤੇ ਦੇਸੀ ਘਿਓ ਪਾਇਆ ਇਹਨੇ ਕੋਲੀ ਹੁਣ ਤੁਸੀਂ ਫੜਾਂਗੇ ਕੁਕੜੀ ਗਾਇਸ ਮੈਂ ਕੁਕੜੀ ਫੜ ਕੇ ਲਿਆ ਫੜੋ ਗਾਇਸ ਤੁਸੀਂ ਖਾ ਲਓ ਅੰਡੇ ਤੁਹਾਡੇ ਵੀ ਆ ਜਾਣਗੇ ਮੈਂ ਵੀ ਅੰਡੇ ਦਾਂਗਾ ਜੀ ਗਾਇਸ ਤੂੰ ਦੰਦਾ ਨੇ ਨਹੀਂ ਤੂੰ ਵੀ ਦੇ ਖਾਇਆ ਕਾ ਫਿਰ ਗਾਇਸ ਅੰਡੇ ਖਾਓ ਅੰਡੇ ਦਿਓ ਗਾਇ ਕੁਕੜੀ ਦਾ ਪੜਾਓ ਮਿਸ਼ਨ पे जा रहे हैं ਗਾਇਸ ਕੈਮਰਾ ਬੜਾ ਕਰ ਰਹੀ कैमरा बंद कर पहुंच गए गाइस ये पहले मैं खोलूं गाइस अदीन ये गाइस पहले भी एक बार खाई सी तामी नहीं गाय नहीं दसना पहले कोई अंडा को देता ओ गाइस कोई कोई ਵੱਡਾ ਮੂੰਹ ਚ ਪਾਣ ਲਗਾ ਉਹਦੇ खाएगी मेरी कुकड़ी है ਆ ਬੁੱਢੀ ਹੋ खुआने वाला होना चाहिए थोड़ा जा रह गया गाइस जवान हो जाएगी हैं जवान हो जाएगी यस अपने मिनी जू की अगर सफाई भी करो ना मिनी जू जो साढ़े जू च बस कुकड़ ही ने क्या बढ़ाएंगे निजाम सादी फिर सादी फिर शेर भी लिया के रहना तू शेर खाएंगे शेर रहना जितना करांगे क्या किदा ला क्या किदा बड़ शेर या चीता या लेपर्ड किदा बच्चा ले नहीं अपना बच्चा दूज ना अपना बच्चा ले कट दे वो भी कट कर देना प्लीज इसे
ਹੋਇਆ ਰਿਹਾ ਕੀ ਖੇਡਣੀ ਹੈ ਜੇ ਕੋਈ ਨਹੀਂ ਕ੍ਰਿਕਟ ਛੁੱਟੀ ਕਰ ਲਈ ਨਾ ਸਾਡਾ ਕੈਪਟਨ ਨਵਾਂ ਬਣਿਆ ਤੇ ਸਾਨੂੰ ਛੁੱਟੀਆਂ ਕਰਾਉਂਦਾ ਪਿਆ ਤੇ ਅੱਜ ਛੁੱਟੀ ਕਰੋ ਜੁੱਟਕੀ ਖੇਡੋ ਇੱਥੇ ਕਰਨੇ ਵਲੌਗ ਨੂੰ ਐਂਡ ਤੇ ਜਿਹਨੂੰ ਪਸੰਦ ਆਏ ਲਾਈਕ ਕਰੋ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਲਾਜ਼ਮੀ ਦਬਾਓ ਖੁੱਡਾ ਜਿਹੜਾ ਬਣਾਉਣਾ ਸੀ ਉਹ ਕੱਲ੍ਹ ਸਾਜੀ ਨੂੰ ਛੁੱਟੀ ਕੋਈ ਨਹੀਂ ਹੈ ਕੱਲ੍ਹ ਉਹਨੂੰ ਛੁੱਟੀ ਕੋਈ ਨਹੀਂ ਹੈ ਉਹਨੇ ਜਾਣਾ ਹੈ ਕਾਲਜ ਪਰਸੋਂ ਵੀ ਕੋਈ ਨਹੀਂ ਛੁੱਟੀ ਉਹ ਹਫ਼ਤਾ ਐਤਵਾਰ ਛੁੱਟੀ ਬਣੀ ਸੀ ਪਹਿਲੇ ਧੁੰਦ ਦੀ ਵਜ੍ਹਾ ਨਾਲ ਤਾਂ ਕੈਂਸਲ ਹੋ ਗਈ ਹੈ ਮੇਰੇ ਖਿਆਲ 'ਚ ਇਸ ਹਫ਼ਤੇ ਕੋਈ ਨਹੀਂ ਹੈ ਅਤੇ ਹੁਣ ਇਤਵਾਰ ਨੂੰ ਮੈਚ ਖੇਡਣ ਵੀ ਜਾਣਾ ਬਾਕੀ ਖੁੱਡਾ ਬਣਾਉਂਦਾ ਰਹੇਗਾ ਤੁਹਾਨੂੰ ਵਾਸਤੇ ਦੱਸ ਦਾਂਗੇ ਬਣਾ ਛੱਡਿਆ ਵਲੌਗ ਨੂੰ ਕਰੀਏ ਐਂਡ ਇੱਥੇ ਤੇ ਬਾਏ